घर का सारा काम तो मैं लिया घर तो हूँ आज जल्दी जल्दी सैल्फ साफ करा तो कल रखड़ी आ। मैं तो बड़ी खुश हाँ कल मैं अपने पेके अपने भरावान रखड़ी बन जाऊँगी। वैसे कल तो हर एक भैन बड़ी खुश होनी कि उन्हें अपने पेके अपने भरावान रखड़ी बन जाना। मैं ऐ करती हाँ घर का सारा काम जल्दी जल्दी नबेड़ के तो प्रभ में लैके जाती हाँ भी रखड़ियाँ लैके ये बाजारों जल्दी जल्दी कल मैं टाइम ना इतों निकल सकाँ। मेरी गल सुनो चाबी तुम उ सुट आए जे बहर तो बाद चो तुम लभदे फिरना इतने रखी जे मैं ठीक रख दे। मेरी गल सुनो कल तुम पता है ना भी रखड़ी है। हाँ पता है कर रखड़ी है। आप रखड़िया लैन जाना जी ठीक है हूं कितने जाना रखड़िया लैन कितने जाना ये कि गल हुई रखड़िया लैके कितने जाना जाना पेके घर अपने भरावान रखड़िया बनने जाना वा। भरा तो तेरा इतो कोई छेती कितिया वड़दा नहीं भाबिया तेरे जाइए तो मूंह फुट जाता उन्हों का तो तू जाना इतने रखड़िया मन बह आराम ना। मेरी गल सुनो वो जिदा मर्जी करना ठीक है मैं ते अपने भरावान दे रखड़ी बनने जाना ही जाना है ना। तेरे आउंदा कौन है तेरे इत्थे तेनू मिलन तक आउंदा कोई इत्थे ते उन्हां नूं अपने काम कार नहीं हैगे हुण रोज इत्थे वड़े रहा करन साल दो साल बाद गेड़ा कढ ते जांदे आ हुण। ओ बैह जा आराम नाल क्यों पैसे खर्चने है ना उन्हां तेनू कुछ देना ना कोई लेना एवें ते पैसे मैं रुपया उत्थे दो लैन तीन जाना चुक है जाना ही इत्थे। मैं उत्थे रखड़ी बनने जानी अपने भरावान मैं उत्थे कुछ लैन नहीं तेनू जाना कदे ठीक है। फोन किया उन्हां ने नाले मेरी गल सुनो वह जिदा मर्जी कर ठीक है भरावान रखड़ी बनना तो भैन का फर्ज हों नाले भरा तो भरा ही होंगे औखे सौखे वेले उ काम आते हैं ठीक है। ओ तू बह जा क्यों जाना इन्ने पैसे उत्थे फूकने ने जाके हैं रखड़ियां भी खड़ेंगी डब्बे भी खड़ेंगी देना तेन उन्होंने कुछ भी नहीं हैगा ते भरजाइयां तेरे ते मुंह एडे एडे हो जाते अही चल जी ते किदां ते घर दियां रोटी कोई चज ना पुछदा नूं उत्थे ते फिर की हो गया आपा कितने परौणिया वांगू उत्थे जाना हुंदा है एक दिन वास्ते ते आ जाना हुंदा आपा केड़ा उत्थे हमेशा कोई रहना है। गल नहीं मैं नहीं जाना जाना कोई नहीं तुसीं जो मर्जी करो जो भी आ पर भरा ते भरा ही है ना। तू चल जी फिर कल्ली रखड़ियां मतलब हेलो सत श्री अकाल भैने होर सुना ठीक ठाक वधिया वधिया तू सुना। हाँ जी मेरी भैन फिर की है तू 2 दिन पहला आ सको रखड़ी दे सको कल नू तो 2 दिन रह के जाई के होर की चल आ जी शामां नू फिर अज आ जा शामां नू चल कोई नहीं तू आ जी अज कोई गल नहीं। कोई गल नहीं जो मंगेगी दे दांगे कोई गल नहीं तो आ तो सही चल ठीक है फिर कोई गल नहीं आज मैनू फोन कर दी फिर मैं तेनू बस अड्डे लै आवांगा जाके ठीक है न्याणियां नू भी नाल लैके आई चंगा। मेरी गल सुन हाँ अमन ने जी आना रखड़ी लैके जां अज शामां नू ते जां कल सानू सूट है करके मैं लैके आवां स्पैशल जाके महंगा सूट लैके देना उन्हूं नाले पैसे भी देवांगे थोड़े जे सूट नहीं है कोई घर आपे जाके लाए कर नहीं हैगा कोई भी चल नहीं कोई करना गल नहीं हुण मैं चाहिए जदों बस अड्डे लैण जाणा मैं पहलां चल जाऊंगा तो उत्थों फिर मैं सूट लै के आवांगा वधिया नाले पैसे भी देवांगे कुड़ी ने रखड़ी बन्नण आउणा स्पैशल। हुण ते तुसीं बड़े खुश जे कि तुहाडी भैण रखड़ी बन्नण आउंदी ते जदों मैं कहा सी मैं रखड़ी बन्नण जाणा फिर उदों क्यों नहीं तुसीं हां कीती मैं तो जिद्दां उत्थों तुसीं आउंदा आपणी जाणा मैं जदों तो जिद्दां तुसीं आपणी भैण दी वेट करन डए जे मेरे भरावां ने वी ते मेरी वेट करनी है ना भी साडी भैण ने रखड़ी बन्नण आउणा है ओ मैं तो उदको आना जाना आ ते तेरा ओह भरा भी इतों क्यों मेरे तो वड़दा आंदे जांदे है। कोई कदों आते जाते कदों आए ने चलो ठीक है जिद्दां तुहानूं ठीक लगे कर लिओ फिर लेना ठीक ठीक है कोई नहीं मैं आवांगा नहीं भी चलो रोज रोज कड़ी रखड़ी होनी एक बारी देना कोई वधिया जिहा सूट ते नाल मैं पैसे दे दांगा थोड़े जे न्याणियां नूं खाण लिया अपनी भैन वरी किदां आंदे आ अहे मेरी भैन ने आउणा रखड़ी बन्नण सूट लिया दी ते मेरे भरा ना मेरी वेट करदे होणगे कि साडी भैन ने भी रखड़ी बन्नण आउणा है। मैं तां नहीं कदी कहा कि तुहाडी भैन मूंह फलाउंदी मेरियां भाभियां नूं इदां कहिंदे जे अपनियां भैणां सारिआं नूं प्यारियां ही हुंदियां सच ही कहा किसे ने अहीं वी ते किसे दीआं भैणां ही आ ना साडा वी फर्ज है ना अपने भरावां नूं रखड़ी बन्नणा पर इन्हां नूं इह गल समझ नहीं आउंदी क्योंकि अपनियां भैणां नूं हमेशा हर कोई प्रायोरिटी दिंदा है पर किसे दीआं भैणां नूं नहीं। अपनियां भैणां ते सारियां नूं प्यारियां ही हुंदियां अहीं वी ते किसे दीआं भैणां ही है ना
ਭਰਾ ਜੋ ਮਰਜ਼ੀ ਕਰਨ ਪਰ ਹਰ ਸਾਲ ਭੈਣ ਦਾ ਫਰਜ਼ ਹੁੰਦਾ ਆਪਣੇ ਭਰਾ ਨੂੰ ਰੱਖੜੀ ਬੰਨਣਾ ਉਹ ਭਾਵੇਂ ਜਿੱਦਾਂ ਮਰਜ਼ੀ ਕਰਨ ਸਾਡੇ ਨਾਲ। ਮੈਂ ਕਹਿੰਦਾ ਮੈਂ ਉਹ ਭੈਣ ਜੋਗਾ ਸੂਟ ਲੈ ਆਈਏ ਫਿਰ ਰੱਖੜੀਆਂ ਬੰਨਣ ਜਾਣਾ ਉਹਨੇ ਮੇਰੇ ਨਾਲ ਚੱਲ। ਮੈਨੂੰ ਹੁਣ ਤੁਹਾਡੇ ਜਨਾਨੀਆਂ ਦਾ ਕੀ ਪਤਾ ਕਿੱਦਾਂ ਦੇ ਸੂਟ ਪਾਉਣਾ ਤੇ ਕਿੱਦਾਂ ਦਾ ਨਹੀਂ ਪਾਉਣਾ। ਤੁਹਾਨੂੰ ਆਪਣੀ ਭੈਣ ਤੇ ਸੂਟ ਲਿਆਉਣ ਦਾ ਪਤਾ ਹੈ ਤੇ ਜਦੋਂ ਮੈਂ ਕਿਹਾ ਸੀ ਕਿ ਮੈਂ ਰੱਖੜੀ ਬੰਨਣ ਜਾਣਾ ਤੇ ਉਦੋਂ ਤੁਸੀਂ ਕਿਹਾ ਕਿ ਮੈਂ ਤੇਰੇ ਨਾਲ ਨਹੀਂ ਜਾਣਾ ਹੈਗਾ। ਜੇ ਤੁਹਾਨੂੰ ਆਪਣੀ ਭੈਣ ਪਿਆਰੀ ਆ ਤੇ ਮੇਰੇ ਭਰਾਵਾਂ ਨੂੰ ਮੈਂ ਬਹੁਤ ਪਿਆਰੀ ਹਾਂ। ਉਹ ਵੀ ਮੇਰੀ ਵੇਟ ਕਰਨ ਡਏ ਹੋਣਗੇ ਜਿੱਦਾਂ ਤੁਸੀਂ ਆਪਣੀ ਭੈਣ ਦੀ ਵੇਟ ਕਰਨ ਡਏ ਜੇ ਨਾ ਕਿ ਮੈਂ ਉਹਨੇ ਰੱਖੜੀ ਬੰਨਣ ਆਉਣਾ ਹੈ ਤੇ ਮੇਰੇ ਭਰਾ ਵੀ ਮੇਰੀ ਵੇਟ ਕਰਨ ਡਏ ਹੋਣੇ ਕਿ ਸਾਡੀ ਭੈਣ ਨੇ ਰੱਖੜੀ ਬੰਨਣ ਆਉਣਾ। ਤੁਹਾਨੂੰ ਅੱਜ ਆਪਣੀ ਭੈਣ ਦਾ ਇੰਨਾ ਚਾਹ ਆ ਕਿ ਉਹਨੇ ਆਉਣਾ ਹੈ ਆਉਣਾ ਹੈ ਤੇ ਮੇਰੇ ਭਰਾ ਨਾ ਮੇਰੀ ਵੇਟ ਕਰਦੇ ਹੋਣਗੇ ਕਿ ਸਾਡੀ ਭੈਣ ਰੱਖੜੀ ਬੰਨਣ ਕਿਉਂ ਨਹੀਂ ਆਈ। ਸਾਰੇ ਤੁਹਾਡੇ ਉੱਥੇ ਇੰਨੀ ਇੱਜ਼ਤ ਕਰਦੇ ਆ, ਹਰ ਕੋਈ ਭਰਾ ਆਪਣੀ ਭੈਣ ਦੀ ਵੇਟ ਕਰਦਾ ਕਿ ਉਹਨੇ ਮੈਨੂੰ ਰੱਖੜੀ ਬੰਨਣ ਆਉਣਾ। ਪਰ ਤੁਸੀਂ ਸੱਚੀ ਗੱਲ, ਅੱਜ ਮੇਰਾ ਦਿਲ ਤੋੜਦਾ ਇਹ ਚੀਜ਼ਾਂ ਕਹਿ ਕੇ ਵੀ ਤੂੰ ਇਕੱਲੀ ਚਲ ਜਾ। ਮੈਂ ਇੱਥੇ ਤੁਹਾਡੇ ਨਾਲ ਵਿਆਹੀ ਗਈ ਹਾਂ, ਹੁਣ ਤੁਹਾਡਾ ਫਰਜ਼ ਹੈ ਮੇਰੇ ਨਾਲ ਜਾਣਾ, ਮੇਰੇ ਹਰ ਇੱਕ ਚੀਜ਼ ਵਿੱਚ ਸਾਥ ਦੇਣਾ। ਜੇ ਤੁਸੀਂ ਨਹੀਂ ਮੇਰੀ ਇੱਜ਼ਤ ਕਰੋਗੇ ਨਾ ਤਾਂ ਮੇਰੀ ਸਹੁਰੇ ਘਰ ਕਿਸੇ ਨੇ ਇੱਜ਼ਤ ਨਹੀਂ ਕਰਨੀ। ਚੱਲ ਇੱਦਾਂ ਕਰਦੇ ਹਾਂ, ਕੋਈ ਗੱਲ ਨਹੀਂ, ਠੀਕ ਹੈ ਆਪਣੇ ਕੋਲ ਗਲਤੀ ਹੋ ਗਈ, ਚੱਲ ਆਪਾਂ ਹੁਣੇ ਰੱਖੜੀਆਂ ਲੈ ਕੇ ਆਉਂਦੇ ਹਾਂ, ਠੀਕ ਆ। ਕੋਈ ਗੱਲ ਨਹੀਂ, ਭੈਣ ਨੇ ਕੱਲ੍ਹ ਆਉਣਾ ਵਾ, ਠੀਕ ਆ, ਉਹਨੇ ਕੱਲ੍ਹ ਦੁਪਹਿਰਾਂ ਨੂੰ ਆਉਣਾ ਵਾ ਅਤੇ ਆਪਾਂ ਸਵੇਰੇ ਸਵੇਰੇ ਬੰਨ ਕੇ ਆ ਜਾਵਾਂਗੇ ਭੈਣ ਦੇ ਆਉਂਦੇ ਆਉਂਦਿਆਂ ਤੱਕ, ਅਤੇ ਨਾਲੇ ਭੈਣ ਜੋਗਾ ਸੂਟ ਲੈ ਬੰਨੇ, ਨਾਲੇ ਤੂੰ ਆਪਣੀ ਭਾਈਆਂ ਜੋਗੇ ਰੱਖੜੀ ਖਰੀਦ ਲਈ ਅਤੇ ਜੋ ਲੈਣਾ ਫਿਰ ਲੈ ਲਈ, ਚੱਲੀ ਆਪਾਂ ਫਿਰ ਹੁਣ। ਚੱਲ ਠੀਕ ਆ, ਮੈਨੂੰ ਪਤਾ ਲੱਗ ਗਿਆ ਹੁਣ ਕਿੱਦਾਂ ਰਿਸ਼ਤੇ ਨਿਭਾਉਂਦੇ ਆ, ਚੱਲ ਆ ਚੱਲੀ ਆਪਾਂ। ਮੈਂ ਕੀ ਕਹਿੰਦਾ, ਆਪਾਂ ਹੁਣ ਚੱਲੇ ਤੇ ਹੈਗੇ ਆ ਤੇ ਹੁਣ ਜਾ ਕੇ ਰੱਖੜੀਆਂ ਬੰਨ ਹੀ ਆਉਂਦੇ ਆ, ਫੇਰ ਯਾਰ ਕਿੱਥੇ ਵਾਪਸ ਆਉਂਦੇ ਰਹਾਂਗੇ, ਨਾਲੇ ਅਸੀਂ ਭੈਣ ਨੇ ਤੇ ਆਉਣਾ 12-1 ਵਜੇ, ਉਦੋਂ ਨੇ ਤੁਸੀਂ ਬੰਨ ਕੇ ਵੀ ਆ ਜਾਣਾ ਸਵੇਰੇ। ਗੱਲ ਤੇ ਵੀ ਸਹੀ ਹੈ, ਫਿਰ ਟਾਈਮ ਨਾਲ ਆਉਣ ਵਾਲੇ ਬਣਾਂਗੇ, ਉਧਰੋਂ ਤੇ ਨਾ ਹਨਾ ਉਧਰੋਂ ਵੀ ਪੱਖ ਰੱਖਿਆ ਜਾਊ, ਇਧਰੋਂ ਵੀ ਪੱਖ ਰੱਖਿਆ ਜਾਊ। ਉਹਦੇ ਭੈਣ ਜੋਗਾ ਵੀ ਸੂਟ ਲੈ ਆਵਾਂਗੇ ਨਾ, ਜੋ ਉਹਨੂੰ ਦੇਣਾ ਲੈਣਾ ਤੇ ਤੂੰ ਹੀ ਲੈ ਲੈ, ਜੋ ਲੈਣਾ ਸਾਰਾ ਸਮਾਨ ਤੂੰ ਅੱਜ ਲੈ ਲੈ ਜਾਂਦੇ ਤੇ ਹੁੰਦੇ ਉਹਦੇ ਲਈ ਸੂਟ ਲੈ ਆਵਾਂਗੇ। ਫਿਰ ਐਂ ਕਰੋ, ਜਾਓ ਪਰਸ ਪੁਰਸ ਲੈ ਆਓ ਤੇ ਮੈਂ ਵੀ ਥੋੜਾ ਸਮਾਨ ਲੈ ਲੈਣੀ ਆ ਤੇ ਫਿਰ ਆਪਾਂ ਚੱਲਦੇ ਆ। ਚੱਲ ਠੀਕ ਹੈ, ਮੈਂ ਲੈ ਆਵਾਂਗਾ। ਹੁਣ ਕੁਛ ਨਾ ਕੁਛ ਤੇ ਹੈਗੀ, ਪਰ ਮੈਨੂੰ ਗੁੱਸਾ ਬਹੁਤ ਜ਼ਿਆਦਾ ਹੈ, ਮੈਂ ਪਹਿਲੇ ਦਾ ਪਤਾ ਨਹੀਂ ਲੱਗਦਾ। ਅੱਛਾ ਤੁਸੀਂ ਤੇ ਮੈਨੂੰ ਬੜੀਆਂ ਗੱਲਾਂ ਪਤਾ ਕੀਤੀਆਂ ਹੈ। ਵੇਖ ਲਓ, ਚੱਲ ਬੈਰ ਅੱਜ ਤੋਂ ਬਾਅਦ ਮੇਰੇ ਨਾਲ ਇੱਦਾਂ ਕਰਿਓ ਨਾ। ਰੱਖੜੀ ਤੇ ਤੂੰ ਬੰਨ ਆਈ ਨਾ, ਪਰ ਭਾਬੀਆਂ ਤੇਰੀਆਂ ਦੇ ਮੂੰਹ ਹਜੇ ਵੀ ਫੁੱਲੇ ਸੀ। ਜਿਦਾਂ ਉਹ ਭਾਬੀਆਂ ਆਈਆਂ ਉਹ ਮੈਨੂੰ ਸਮਝਦੀਆਂ, ਇੱਦਾਂ ਹੀ ਨਨਾਣ ਇੱਧਰ ਆਈ ਉਹ ਮੈਨੂੰ ਉਦਾਂ ਸਮਝਦੀ। ਆਹੋ ਇਹ ਤੇ ਗੱਲ ਹੈ ਸਾਰਾ ਰਗੜਵਾਲੀ। ਹਾਂ ਚੱਲਦਾ ਮੇਲਾ ਹੀ ਆ, ਨਹੀਂ ਵਿਚਕਾਰ ਤੇ ਹੀ ਹੁੰਦੇ ਹਮੇਸ਼ਾ। ਚਲੋ ਕੋਈ ਗੱਲ ਨੀ ਆ, ਚੱਲ ਇਦਾਂ ਕਰੀਏ ਪਾਣੀ ਪੁਣੀ ਪੀ ਕੇ ਸਮਾਨ ਕੱਢ ਲੈਣੇ ਆ। ਇੱਕ ਗੱਲ ਹੈਗੀ ਵੈਸੇ ਪੱਕੀ, ਵੀ ਰੱਖੜੀ ਭਾਵੇਂ ਜਿੱਦਾਂ ਮਰਜ਼ੀ ਹਨਾ ਆਪਾਂ ਬੰਨਣਾ ਹੈ, ਪਰ ਇਹ ਮੇਨ ਗੱਲ ਇਹ ਹੁੰਦੀ ਵੀ ਕੋਈ ਰੱਖੜੀ ਭੈਣਾਂ ਦੀ ਖਾਲੀ ਨਹੀਂ ਜਾਣੀ ਚਾਹੀਦੀ, ਠੀਕ ਹੈ। ਭਾਵੇਂ ਭਾਬੀਆਂ ਮੂੰਹ ਵੱਟਣ, ਭਾਵੇਂ ਭਰਾ ਮੂੰਹ ਵੱਟਣ, ਭਾਵੇਂ ਜੋ ਮਰਜ਼ੀ ਕਰਨ, ਪਰ ਭੈਣਾਂ ਨੂੰ ਇੰਨੀ ਬੜੀ ਖੁਸ਼ੀ ਹੁੰਦੀ ਵੀ ਸਾਡੀ ਕੋਈ ਰੱਖੜੀ ਨੀ ਖਾਲੀ ਗਈ, ਬਸ ਇਹ ਦਿਨ ਰੱਬ ਕਿਸੇ ਤੇ ਨਾ ਲੈ ਕੇ ਆਵੇ। ਆਹੋ ਇਹ ਤੇ ਗੱਲ ਹੈ, ਪਰ ਭਰਾ ਜਿੱਦਾਂ ਭਾਬੀਆਂ ਜਿੱਦਾਂ ਮਰਜ਼ੀ ਕਰਨ, ਭਰਾ ਕਰਨ, ਪਰ ਹੈ ਤੇ ਭਰਾ ਹੀ ਨੇ ਨਾ, ਉਹ ਥਾਂ ਥੋੜੀ ਬਸ ਇਹ ਭੈਣ ਦਾ ਹਰ ਰੱਖੜੀ ਤੇ ਦਿਲ ਨਹੀਂ ਦੁਖਣਾ ਚਾਹੀਦਾ,
ਉਹਨੂੰ ਇਹ ਨਾ ਹੋਵੇ ਕਿ ਸਾਡੇ ਗੁੱਟ ਨਹੀਂ ਹੈਗਾ ਭਰਾ ਦਾ ਰੱਖੜੀ ਬੰਨਣ ਵਾਸਤੇ, ਬਸ ਇੰਨਾ ਹੀ ਬਹੁਤ ਆ। ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਇਹੋ ਜਿਹੀ ਕਦੇ ਕੋਈ ਗਲਤੀ ਨਹੀਂ ਕਰਨੀ, ਮੈਂ ਦੱਸ ਦਿੱਤਾ ਨਿਕਲ ਗਿਆ। ਹਾਂ ਚਲੋ ਠੀਕ ਆ। ਸਾਰਿਆਂ ਦਾ ਬੜੇ ਦਿਨਾਂ ਦੇ ਸਾਰੇ ਜਾਣੇ ਕਹਿਣ ਡਏ ਕੋਈ ਸਟੋਰੀ ਲੈ ਕੇ ਆਓ, ਕੋਈ ਸਟੋਰੀ ਲੈ ਕੇ ਆਓ, ਪਰ ਕੀ ਕਰੀਏ ਸੱਚੀ ਗੱਲ ਦਾ ਤਾਂ ਸਟੋਰੀ ਬਣਾਉਣ ਦਾ ਟਾਈਮ ਬੜਾ ਲੱਗਦਾ, ਅਤੇ ਤੁਹਾਨੂੰ ਪਤਾ ਸਟੋਰੀ ਬਣਾਉਣ 'ਤੇ ਮਿਹਨਤ ਵੀ ਬੜੀ ਲੱਗਦੀ ਆ, ਅਤੇ ਪਹਿਲਾਂ ਸਭ ਤੋਂ ਕੰਸੈਪਟ ਸੋਚਣਾ ਪੈਂਦਾ ਕਿ ਯਾਰ ਬਣਾਈਏ ਕੀ, ਇਹ ਨਹੀਂ ਗੱਲ ਸਮਝ ਲੱਗਦੀ ਕਿ ਬਣਾਈਏ ਕੀ। ਅਤੇ ਹੁਣ ਬੜਾ ਛੋਟਾ ਜਿਹਾ ਵਲੌਗ ਬਣਾਇਆ ਇੱਕ ਰੱਖੜੀ 'ਤੇ ਅਸੀਂ, ਅਤੇ ਮਤਲਬ ਦੱਸਿਓ ਜ਼ਰੂਰ ਕਿ ਕੰਸੈਪਟ ਕਿੱਦਾਂ ਦਾ ਲੱਗਾ, ਕਿਉਂਕਿ ਸਾਨੂੰ ਸੱਚੀ ਨਹੀਂ ਸਮਝ ਆਉਂਦੀ। ਸਾਨੂੰ ਅਸੀਂ 2 ਦਿਨ ਹੋ ਗਏ, ਸਾਨੂੰ ਨਾ ਸਮਝ ਨਹੀਂ ਆਉਂਦੀ ਕਿ ਯਾਰ ਇਹ ਬੋਲੀਏ ਕੀ, ਕਿਹਦੇ 'ਤੇ ਬਣਾਈਏ। ਅਤੇ ਤੁਸੀਂ ਕੁਛ ਬੋਲੋ। ਆ ਗਈ ਵਾਰੀ ਮੇਰੀ, ਕੁਛ ਨਹੀਂ, ਬਸ ਹੈਗਾ ਰੱਖੜੀ ਦਾ ਤਿਉਹਾਰ ਆਉਣ ਡਿਆ, ਰੱਖੜੀ ਕਰਕੇ ਬੋਲ ਲੈਂਦੇ ਹਾਂ, ਕਿਉਂਕਿ ਘਰ ਘਰ ਦੀ ਕਹਾਣੀ ਇਹੀ ਹੈ ਜਿਹੜੀ ਅਸੀਂ ਦੱਸੀ ਹੈ ਕਿ ਵੀ ਭੈਣਾਂ ਕਈ ਵਾਰੀ ਭੈਣਾਂ ਤਾਂ ਨਹੀਂ ਜਾਂਦੀਆਂ ਕਿ ਭਰਾ ਨਾਰਾਜ਼ ਆ ਕਿ ਭਰਜਾਈਆਂ ਨਾਰਾਜ਼ ਆ, ਜੇ ਕਈ ਪਰ ਭੈਣਾਂ ਤੁਹਾਡਾ ਫਰਜ਼ ਹੈ ਰੱਖੜੀ ਬੰਨਣਾ, ਚਾਹੇ ਕੋਈ ਭਰਾ ਭਰਜਾਈ ਨਾਰਾਜ਼ ਆ ਨਾ, ਪਰ ਤੁਹਾਡਾ ਫਰਜ਼ ਹੈ, ਕਿਉਂਕਿ ਸਾਲ 'ਚ ਇੱਕ ਵਾਰੀ ਆਉਂਦੀ ਹੈ, ਤੁਹਾਡਾ ਬੰਨਣਾ ਫਰਜ਼ ਆ। ਗੁੱਸੇ ਗਿਲੇ ਚਲੋ ਚੱਲਦੇ ਰਹਿੰਦੇ, ਪਰ ਤਿਉਹਾਰ ਨਾ ਕਦੇ ਮਿਸ ਕਰਿਆ। ਇਹ ਕਹਾਣੀ ਵਿੱਚ ਨਾ ਮੈਂ ਅਸਲ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਅਟਪਟੀ ਜਿਹੀ ਲੱਗੂਗੀ, ਪਰ ਇਹ ਕਹਾਣੀ ਵਿੱਚ ਮੈਂ 3 ਚੀਜ਼ਾਂ ਕਵਰ ਕੀਤੀਆਂ। ਇੱਕ ਮੈਂ ਕਵਰ ਕੀਤੀ ਕਿ ਜਿਸ ਤਰ੍ਹਾਂ ਕੋਈ ਘਰ ਵਾਲਾ ਆ ਵੀ ਆਪਣੀ ਪ੍ਰਭ, ਚਲੋ ਰਹਿਣ ਦਿਓ, ਪੱਖਾ ਨਹੀਂ ਰਹਿਣ ਦਿਓ, ਕੋਈ ਗੱਲ ਨਹੀਂ, ਕੋਈ ਗੱਲ। ਅਤੇ ਇਹਦੇ ਵਿੱਚ ਮੈਂ ਇਹ 3 ਚੀਜ਼ਾਂ ਕਵਰ ਕੀਤੀਆਂ। ਇੱਕ ਹੁੰਦਾ ਹੈ ਕਿ ਕਈ ਘਰ ਵਾਲੇ ਜਿਹੜੇ ਕਹਿੰਦੇ ਆ ਕਿ ਰੱਖੜੀ ਬੰਨਣ ਲੱਗਿਆਂ ਥੋੜ੍ਹੇ ਨਖਰੇ ਜਿਹੜੇ ਕਰਦੇ ਆ, ਮੈਂ ਉਹ ਦਿਖਾਇਆ। ਕਈ ਸੋਚਦੇ ਆ ਕਿ ਜਿੰਨੇ ਪੈਸੇ ਲਾਉਣੇ ਆ ਉਹਨੇ ਉਧਰੋਂ ਮਿਲਣੇ ਆ, ਤੇ ਸਭ ਬਰਾਬਰ, ਇਹ ਤੋਂ ਚੰਗਾ ਬੰਦਾ ਘਰ ਹੀ ਰਹੇ, ਵਧੀਆ ਤੇਲ ਫੂਕੇ ਕਿਉਂ ਨਾ। ਤੇ ਇਹ ਵੀ ਇੱਕ ਥਿੰਕ ਹੈਗੀ ਆ। ਤੇ ਇਹ ਦੂਜੀ ਮੈਂ ਕਵਰ ਕੀਤੀ ਸੀ ਕਿ ਭੈਣਾਂ ਦੀ, ਇੱਕ ਤੇ ਪ੍ਰਭ ਦੀ ਹੋ ਗਈ, ਅਤੇ ਇੱਕ ਮੈਂ ਭੈਣਾਂ ਦੀ ਦੂਸਰੀ ਉਹ ਸਟੋਰੀ ਕਵਰ ਕਰ ਲਈ ਕਿ ਹਰ ਕਿਸੇ ਨੂੰ ਆਪਣੀ ਭੈਣ ਦਾ ਚਾਅ ਹੁੰਦਾ ਹੈ, ਪਰ ਕਿਸੇ ਦੀ ਭੈਣ ਦਾ ਕੋਈ ਚਾਅ ਨਹੀਂ ਹੁੰਦਾ ਕਿ ਉਹ ਕਿਉਂ ਰੱਖੜੀ ਬੰਨਣ ਆਵੇ। ਉਹ ਇੱਥੇ ਜੇ ਆਪਣੀ ਕੁੜੀ ਆਪਣੀ ਭੈਣ ਜਿੱਦਾਂ ਮਰਜ਼ੀ ਆਪਣੇ ਪੇਕੇ ਆਵੇ, ਪਰ ਜਿਹੜੀ ਉਹਨਾਂ ਦੇ ਘਰ ਆਈ ਆ ਵਿਆਹ ਕੇ ਉਹਨੂੰ ਜਾ ਕੇ ਲੈਣ ਲੱਗਿਆਂ ਉੱਥੇ ਬੜੀ ਦਿੱਕਤ ਆਉਂਦੀ ਉਹਨਾਂ ਨੂੰ। ਠੀਕ ਆ, ਇੱਕ ਵਿੱਚ ਇਹ ਸਟੋਰੀ ਕਵਰ ਕੀਤੀ, ਇੱਕ ਮੈਂ ਵਿੱਚ ਕਵਰ ਕੀਤੀ ਕਿ ਕਈ ਨਰਾਨਾਂ ਬਹੁਤ ਜ਼ਿਆਦਾ ਲੜਾਈ ਕਰਾਉਂਦੀਆਂ ਭਾਬੀਆਂ ਭਰਾਵਾਂ ਵਿੱਚ। ਇੱਕ ਮੈਂ ਉਹ ਨਹੀਂ, ਕਈ ਕਿਹਾ ਮੈਂ ਕਈ, ਇੱਕ ਮੈਂ ਉਹ ਕਵਰ ਕੀਤੀ, ਤਾਂ ਕਰਕੇ ਤੁਹਾਨੂੰ ਕਹਾਣੀ ਭਾਵੇਂ ਸਾਰੀ ਘੁੰਮਦੀ ਫਿਰਦੀ ਜੀ ਨਜ਼ਰ ਆਵੇ, ਤੇ ਉਹ ਰੀਅਲ ਗੱਲ ਤੁਹਾਨੂੰ ਦੱਸ ਦਿੱਤੀ ਆ। ਬਾਕੀ ਸਾਡੇ ਕੋਲ ਜੋ ਜਲਦੀ ਜਲਦੀ ਵਿੱਚ ਬਣਿਆ ਅਸੀਂ ਬਣਾ ਦਿੱਤਾ, ਪਰ ਫਿਰ ਵੀ ਜੋ ਕਹਿਣ ਦਾ ਮਤਲਬ ਵੀ ਇਹੋ ਹੀ ਆ ਕਿ ਕਈ, ਚਲੋ ਪਤਾ ਲੱਗਦਾ ਕਈ ਭੈਣਾਂ ਭਰਾਵਾਂ ਦੇ ਘਰ ਪਾੜਦੀਆਂ, ਜੇ 4-5-7 ਇਕੱਠੇ ਹੋਣ ਤੇ ਉਹ ਘਰ ਪਾੜ ਜਾਂਦੇ ਨੇ ਕਈਆਂ ਕਰਕੇ, ਹਨਾ ਵੀ। ਪਰ ਜੇ ਭੈਣ ਆ ਤੇ ਉਹ ਸਾਂਝੇ ਖਾਤੇ ਜਾਵੇ ਸਾਂਝਾ। ਇੱਕ ਸਟੋਰੀ ਸੱਚ ਮੈਂ ਹੋਰ ਕਵਰ ਕੀਤੀ ਕਿ ਜਿੱਦਾਂ ਮਰਜ਼ੀ ਆ ਪਰ ਨਾ ਭੈਣਾਂ ਦੀ ਰੱਖੜੀ ਖਾਲੀ ਨਹੀਂ ਜਾਣੀ ਚਾਹੀਦੀ, ਹਨਾ। ਪਰ ਜਿਹੜੀ ਤੁਸੀਂ ਸਮਝ ਗਏ ਹੋਗੇ ਆਪਾਂ ਕੀ ਚੀਜ਼ ਕਹਿਣਾ ਚਾਹੁੰਦੇ ਆ, ਉਹ ਤੁਹਾਨੂੰ ਸਮਝ ਲੱਗ ਗਈ ਹੋਏਗੀ। ਠੀਕ ਆ, ਜਿੱਦਾਂ ਮਰਜ਼ੀ ਤੁਹਾਡੇ ਨਾਲ ਜੋ ਮਰਜ਼ੀ ਕਰਦਾ ਨਾ, ਪਰ ਤੁਹਾਡਾ ਫਰਜ਼ ਹੁੰਦਾ ਵਾ, ਭੈਣਾਂ ਦਾ ਫਰਜ਼ ਹੁੰਦਾ, ਭਰਾਵਾਂ ਨੂੰ ਰੱਖੜੀ ਬੰਨੇ, ਭਾਵਾਂ ਉਹ ਬੋਲੇ ਨਾ ਬੋਲੇ, ਜੋ ਮਰਜ਼ੀ ਵੀ, ਮਤਲਬ ਜੇ ਤੁਹਾਡੇ ਨਾਲ ਨਹੀਂ ਬੋਲਦਾ ਸਾਲ ਵਿੱਚ ਇੱਕ ਵਾਰੀ ਆ ਜਾਓ ਰੱਖੜੀ ਬੰਨਣ ਵਾਸਤੇ, ਬਸ। ਤਾਂ ਉਹ ਤੁਹਾਨੂੰ ਵੀ ਪਤਾ ਕਿ ਤੁਹਾਨੂੰ ਕਿਹੜੀ ਭੁੱਖ ਹੁੰਦੀ ਕਿਸੇ ਚੀਜ਼ ਦੀ, ਕਿ ਜਾਂ ਆਪਾਂ ਉਹ ਲੈ ਗਏ, ਬਸ ਇੱਕ ਪਿਆਰ ਦੀ ਗੱਲ ਆ ਕਿ ਪਿਆਰ ਬਣਿਆ ਰਹੇ, ਇੰਨਾ ਹੀ ਬਹੁਤ ਹੁੰਦਾ ਭੈਣ ਭਰਾਵਾਂ ਦਾ, ਹੋਰ ਨਹੀਂ ਕੁਛ ਹੈਗਾ। ਅਤੇ ਬਾਕੀ ਸਟੋਰੀ ਨਹੀਂ, ਮੌਸਮ ਕਿੱਥੇ, ਚਲੋ ਕੋਈ ਗੱਲ ਨਹੀਂ, ਬਾਕੀ ਥੋੜ੍ਹਾ ਬਹੁਤਾ ਹੋ ਜਾਂਦਾ। ਅਤੇ ਬਾਕੀ ਮੈਨੂੰ ਹੋਪ ਕਿ ਤੁਹਾਨੂੰ ਵਧੀਆ ਲੱਗੇ, ਤੁਸੀਂ ਸਾਡੇ ਜਜ਼ਬਾਤਾਂ ਨੂੰ ਸਮਝ ਸਕਦੇ ਹੋ ਕਿ ਕੀ ਕਹਿਣਾ ਚਾਹੁੰਦੇ ਸੀ। ਕੀ ਹੁੰਦਾ, ਨਹੀਂ ਨਹੀਂ ਡੋਂਟ ਵਰੀ, ਇਹਨੂੰ ਕਦੇ ਇਮੋਸ਼ਨਲ ਹੁੰਦੇ ਨਹੀਂ ਦੇਖਿਆ ਇਹਦੇ ਨਾਮ ਵੇਖਣਾ ਹੈ। ਅਤੇ ਠੀਕ ਆ ਜੀ, ਅਤੇ ਬਾਕੀ ਤੁਸੀਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਅਤੇ ਕਈ ਜਾਣਿਆਂ ਨੇ ਤੁਸੀਂ ਮੈਨੂੰ ਪਤਾ ਥੱਲੇ ਸਾਰਿਆਂ ਨੇ ਕਮੈਂਟ ਕਰਨੀ ਆ ਕਿ ਸਾਡੇ ਨਾਲ ਵੀ ਇੱਦਾਂ ਹੁੰਦਾ ਜਾਂ ਸਾਡੇ ਨਾਲ ਇੱਦਾਂ ਹੁੰਦੀ ਜਾਂ ਕੁਛ ਵੀ ਲਾਓ ਘਰ ਸਾਰੀਆਂ। ਚੱਲ ਕੋਈ ਨਹੀਂ, ਚਲੋ ਠੀਕ ਹੈ, ਸਾਰੇ ਜਾਣੇ ਟਾਟਾ ਬਾਏ। ਹੋ ਗਿਆ ਬੰਦਾ ਇਮੋਸ਼ਨਲ ਥੋੜ੍ਹਾ ਜਿਹਾ, ਕਿਉਂਕਿ ਸਟੋਰੀ ਕੁਛ ਇੱਦਾਂ ਦੀ ਸੀ ਜਦੋਂ ਬੰਦੇ ਦੇ ਅੰਦਰੋਂ ਗੱਲ ਨਹੀਂ, ਖਾਸ ਨਹੀਂ ਬਣੀ ਮੈਨੂੰ ਗੱਲ। ਚਲੋ ਠੀਕ ਹੈ, ਸਾਰਿਆਂ ਨੂੰ ਬਾਏ ਬਾਏ, ਸਾਰੇ ਜਾਣੇ ਖਿਆਲ ਰੱਖੋ, ਰੱਖੜੀ ਵਧੀਆ ਵਧੀਆ ਬਣਾਓ। ਚਲੋ ਠੀਕ ਹੈ, ਬਾਏ ਸਾਰਿਆਂ ਨੂੰ, ਟਾਟਾ ਰੱਖੜੀ ਬੰਨ ਕੇ ਆਇਓ, ਅਤੇ ਆਪਣਾ ਖਿਆਲ ਰੱਖਿਓ, ਅਤੇ ਜ਼ਰੂਰ ਜਾਇਓ ਸਾਰੇ, ਜਿਹੜੇ ਨਾਰਾਜ਼ ਹੋ ਵੀ ਜ਼ਰੂਰ ਜਾਇਓ। ਠੀਕ ਹੈ, ਅਤੇ ਚਲੋ ਠੀਕ ਹੈ, ਸਾਰਿਆਂ ਨੂੰ ਬਾਏ ਬਾਏ, ਟਾਟਾ, ਲਵ ਯੂ ਸਾਰਿਆਂ।